ਬਾਪੂ ਜੀ, ਧਰਮ ਨੂੰ ਇੱਕ ਅੱਜ ਕੱਲ੍ਹ ਬਹੁਤ ਮੁਸ਼ਕਿਲ ਵਿਸ਼ਾ ਸਮਝਿਆ ਜਾਂਦਾ ਹੈ, ਇਹ ਟਫ ਵਿਸ਼ਾ ਹੈ ਸਮਝਣ ਸਮਝਾਉਣ ਦੇ ਵਿੱਚ, ਜਦਕਿ ਤੁਸੀਂ ਬੜਾ ਇਸ ਨੂੰ ਆਸਾਨੀ ਨਾਲ ਸਮਝਾ ਰਹੇ ਹੋ ਸਾਨੂੰ। ਥੋੜ੍ਹਾ ਇਸ ਦੇ ਬਾਰੇ ਡਿਟੇਲਿੰਗ ਕਰ ਦਿਉ ਕਿ ਧਰਮ ਨੂੰ ਇੰਨਾ ਟਫ ਵਿਸ਼ਾ ਕਿਉਂ ਮੰਨਿਆ ਜਾਂਦਾ ਹੈ? ਨਹੀਂ, ਧਰਮ ਹੈ ਹੀ ਟਫ ਵਿਸ਼ਾ। ਜਿੰਨੀਆਂ ਵੀ ਦੁਨੀਆਂ ਦੀਆਂ ਦੁਨੀਆਂ ਦੇ ਗਿਆਨ ਨੇ, ਪੜ੍ਹਾਈਆਂ ਨੇ, ਸਟੱਡੀਜ਼ ਨੇ, ਉਹ ਸਭ ਮੈਟਰ ਦੀ ਸਟੱਡੀ ਹੈ। ਮੈਟਰ ਸਾਡੇ ਟੈਸਟ ਟਿਊਬ ਦੀ ਪਕੜ 'ਚ ਆਉਂਦੀ ਹੈ, ਅੱਖਾਂ ਦੀ ਪਕੜ 'ਚ ਆਉਂਦੀ ਹੈ, ਕਿਤੇ ਜਾ ਕੇ ਗਾਹਾਂ ਚਲੋ ਨਹੀਂ ਵੀ ਆਉਂਦੀ ਜਦੋਂ ਐਟਮ ਆ ਜਾਂਦਾ ਜਾਂ ਜਦ ਇਲੈਕਟ੍ਰੋਨ ਪ੍ਰੋਟੋਨ ਹੁੰਦੇ ਨੇ, ਲੇਕਿਨ ਪਹਿਲਾਂ ਤਾਂ ਹੈ ਨਾ, ਉੱਥੇ ਜਾ ਕੇ ਉਹ ਵੀ ਟਫ ਹੋ ਜਾਂਦਾ। ਗਾਹਾਂ ਜਾ ਕੇ ਫਿਰ ਥੋੜ੍ਹੇ ਹੀ ਬੰਦੇ ਗਾਹਾਂ ਨਿਕਲਦੇ ਨੇ। ਪਰ ਇਹ ਤਾਂ ਉਹ ਵਿਸ਼ਾ ਜਿੱਥੇ ਅੱਖਾਂ ਸਾਡੇ ਕੋਲ ਗਿਆਨ ਇੰਦਰੀਆਂ ਨੇ ਗਿਆਨ ਇੰਦਰ ਦੀ ਪਕੜ 'ਤੇ ਪਹਿਲਾਂ ਹੀ ਭਰੇ ਆ। ਇਸ ਕਰਕੇ ਇਹਦੇ ਖਾਤਰ ਭਾਸ਼ਾ ਵੀ ਨਵੀਂ ਬਣਾਉਣੀ ਪਈ, ਸਾਡੀ ਭਾਸ਼ਾ ਸਾਥ ਨਹੀਂ ਦਿੰਦੀ ਇਹਦੀ। ਇਹਦਾ ਹੁਣ ਜਦ ਅਸੀਂ ਨੇਤਰ ਕਹਿੰਦੇ ਹਾਂ, ਉਹ ਅੰਦਰਲੀ ਅੱਖ ਹੈ, ਅੰਦਰਲੀ ਅੱਖ ਅਸੀਂ ਕਹਿੰਦੇ ਤਾਂ ਹੈਗੇ ਹਾਂ, ਪਰ ਕਿਸੇ ਨੇ ਇੱਥੇ ਦਿਖਾਈ ਹੈ ਨਹੀਂ ਕੀ ਹੈ। ਇਸ ਕਰਕੇ ਬਾਹਰਲੀ ਅੱਖ ਨੂੰ ਅੰਦਰਲੀ ਅੱਖ ਮੰਨ ਲਿਆ। ਅੰਦਰਲੀ ਅੱਖ ਕਹਿੰਦੇ ਹਾਂ, ਪਰ ਪਤਾ ਨਹੀਂ ਕਿਸੇ ਨੂੰ ਅੰਦਰਲੀ ਅੱਖ ਕੀ ਹੁੰਦੀ ਹੈ। ਅੰਦਰਲੀ ਅੱਖ ਹੁੰਦੀ ਹੈ ਅਕਲ, ਅੰਦਰਲੀ ਅੱਖ ਅਕਲ ਹੈ। ਗੁਰਬਾਣੀ ਨੂੰ ਅਕਲ ਨੂੰ ਅੰਦਰਲੀ ਅੱਖ ਮੰਨਦੀ ਹੈ। ਅਕਲ ਤੁਹਾਡੇ ਅੰਦਰ ਦੇਖ ਲੈਂਦੀ ਹੈ ਕੀ ਹੈ, ਜਿਹੜਾ ਨਬਜ਼ ਦੇਖਦਾ ਆਦਮੀ, ਉਹ ਨਬਜ਼ ਅੰਦਰਲੀ ਅੱਖ ਨਾਲ ਦੇਖਦਾ, ਬਾਹਰਲੀ ਨਾਲ ਦੇਖਦਾ? ਬਾਬਾ ਜੀ, ਹੱਥ ਨਾਲ ਦੇਖਦਾ ਹੈ, ਪਰ ਸਮਝ ਅੰਦਰਲੀ ਅੱਖ ਕੰਮ ਕਰਦੀ ਹੈ ਉਹਦੀ। ਇਹ ਤਾਂ ਕਿੱਥੇ ਕੀ ਖਰਾਬੀ ਹੈ ਸਰੀਰ 'ਚ, ਅੱਖਾਂ ਬੰਦ ਕਰਕੇ ਦੇਖਦਾ ਹੁੰਦਾ, ਮਹਿਸੂਸ ਕਰਦਾ ਹੁੰਦਾ। ਐਵੇਂ ਮਿਸਤਰੀ ਹੈ, ਸੁਣ ਕੇ ਦੇਖ ਲੈਂਦਾ ਇੰਜਣ 'ਚ ਕੀ ਰਿੰਗ ਟੁੱਟਿਆ ਹੋਇਆ, ਕੀ ਹੋਇਆ, ਨਟ ਖੁੱਲਿਆ ਹੋਇਆ, ਉੱਥੇ ਵੀ ਅੰਦਰਲੀ ਅੱਖ ਕੰਮ ਕਰਦੀ ਹੈ। ਐ ਨਹੀਂ ਕਿਸੇ ਨੇ ਸਮਝਾਇਆ, ਗਿਆਨ ਦੇ ਵਿੱਚ ਅੰਦਰੀ ਉਹ ਕੰਮ ਕਰਦੀ ਹੈ। ਫਿਰ ਕੋਈ ਆਦਮੀ ਜਜਮੈਂਟ ਜਿਹੜੀ ਅਸੀਂ ਲਾਉਂਦੇ ਹਾਂ ਅੰਦਰੀ ਅੱਖ ਨਾਲ ਲਾਉਂਦੇ ਹਾਂ, ਪੁਲਿਸ ਵਾਲੇ ਦੇਖ ਲੈਣ ਵੀ ਉਹ ਜਿਹੜਾ ਆਦਮੀ ਗਿਆ, ਆਪਾਂ ਨੂੰ ਦੇਖ ਕੇ ਟੇਢ ਵੱਟ ਗਿਆ, ਸ਼ਾਇਦ ਉਹ ਕੋਈ ਅਪਰਾਧੀ ਹੋਊਗਾ। ਉਹ ਕਿਹੜੀ ਅੱਖ ਨਾਲ ਦੇਖਿਆ? ਉਹ ਵੀ ਅੰਦਰੀ ਨਾਲ ਦੇਖਿਆ। ਅੰਦਰਲੀ ਅੱਖ ਅਕਲ ਹੈ, ਔਨ ਦੀ ਹੋਲ। ਇਹ ਨਹੀਂ ਕਿਸੇ ਨੇ ਕਹੀ, ਇਹਦਾ ਪ੍ਰਚਾਰ ਹਟ ਗਿਆ। ਜੇ ਇਹ ਕਹਿੰਦੇ ਅੰਦਰਲੀ ਅੱਖ ਡਿਵੈਲਪ ਖੋਲ੍ਹਣ ਦੀ ਸਵਾਲ ਆਉਂਦਾ, ਖੋਲ੍ਹੋ ਸਾਡੀ ਅੰਦਰਲੀ ਅੱਖ ਤੀਸਰਾ ਨੈਣ, ਫਿਰ ਤੀਸਰਾ ਨੈਣ ਖੁੱਲ੍ਹ ਗਿਆ, ਫਿਰ ਧਰਮ ਫੇਲ ਹੁੰਦਾ ਤੁਹਾਡਾ। ਇਹ ਗੱਲਾਂ ਲਕੋਈਆਂ ਇੱਥੇ ਹੈ, ਬੇਈਮਾਨੀ ਕੀਤੀ, ਸ਼ਰਾਰਤ। ਪਰ ਅਸੀਂ ਕਹਿੰਦੇ ਵੀ ਤੀਜੀ ਅੱਖ ਖੋਲ੍ਹੋ, ਤੀਜਾ ਨੇਤਰ। ਉਹਨਾਂ ਨੇ ਚੁੱਪ ਕੇ ਬੰਦ ਕਰਤਾ। ਉਹ ਕਹਿੰਦਾ, ਕਬੀਰ ਕਹਿੰਦਾ, ਬੁੱਧ ਬਦਲੀ ਸਿੱਧ ਪਾਈ। ਜਦੋਂ ਸਾਡੀ ਅਕਲ ਬਦਲ ਗਈ ਨਾ, ਅਕਲ ਬਦਲ ਗਈ, ਸੋਚ ਬਦਲ ਗਈ, ਫਿਰ ਸਮਝ ਆਈ ਵੀ ਧਰਮ ਕੀ ਹੈ। ਵੀ ਅੰਦਰਲੀ ਅੱਖ ਤਾਂ ਹੋਰ ਹੁੰਦੀ ਹੈ, ਬਾਹਰਲੀ ਅੱਖ ਹੋਰ ਹੈ ਨਾ। ਬਾਹਰਲੇ ਹੱਥਾਂ ਨੂੰ ਕਰ ਬਣ ਲਿਆ, ਬਾਹਰਲੇ ਕੰਨਾਂ ਨੂੰ ਸਰਵਣ ਮੰਨ ਲਿਆ, ਬਾਹਰਲੀਆਂ ਅੱਖਾਂ ਨੂੰ ਨੇਤਰ ਮੰਨ ਲਿਆ, ਬਸ ਐਂ ਮੰਨ ਕੇ ਬਹਿ ਗਏ। ਪੈਰਾਂ ਨੂੰ ਚਰਨ ਮੰਨ ਲਿਆ, ਬਸ। ਜਾਂ ਚਰਨ ਔਰ ਪੈਰਾਂ ਦਾ ਡਿਫਰੈਂਸ ਦੱਸਿਆ ਬਾਣੀ ਨੇ, ਗੁਰਬਾਣੀ ਨੇ, ਫਿਰ ਪਤਾ ਲੱਗਿਆ ਓਹੋ ਇਹ ਕਿਹੜਾ। ਫਿਰ ਮੈਂ ਕਿਹਾ ਵੀ ਆਹ ਤਾਂ ਚੋਰਾਂ ਦੀ ਚੋਰੀ ਫੜੀ ਗਈ, ਇਹ ਚੋਰੀ ਕੀਤੀ ਸੀ ਫੜ ਲਈ। ਕਿਹਨਾਂ ਨੇ ਕੀਤੀ? ਵਿਦਵਾਨਾਂ ਨੇ। ਇਹ ਵਿਦਵਾਨ ਤਾਂ ਸਾਰੇ ਮੂਰਖ ਨੇ। ਪੰਡਿਤ ਨੂੰ ਵਿਦਵਾਨ ਕਹਿੰਦੇ ਨੇ, ਵਿਦਵਾਨ ਨੂੰ ਪੰਡਿਤ ਕਹਿੰਦੇ ਨੇ। ਜਿਹਨੂੰ ਪੰਡਿਤ ਕਹਿੰਦੇ ਅੱਜ ਉਹਨੂੰ ਵਿਦਵਾਨ ਕਹਿੰਦੇ ਹਾਂ ਅਸੀਂ। ਗੁਰਬਾਣੀ ਕਹਿੰਦੇ, ਮੂਰਖ ਪੰਡਿਤ ਹਿਕਮਤ ਹੁਜਤ ਸੰਜੇ ਧਰੇ ਪਿਆਰ। ਸਮਝਿਆ ਨੀ? ਹੁਣ ਉਹਦਾ ਬ੍ਰਾਹਮਣ ਨੇ, ਉਹ ਮੂਰਖ ਨਹੀਂ ਹੈ, ਪੰਡਿਤ ਮੂਰਖ ਨੇ। ਰਿਸ਼ੀ ਮੁਨੀ ਬੜੇ ਖੁਸ਼ ਨੇ ਰਾਵਣ ਨੂੰ ਮਾਰੇ ਤੇ, ਲੇਕਿਨ ਜਿਹੜੇ ਯੋਧਾ ਦੇ ਬ੍ਰਾਹਮਣ ਨੇ ਉਹ ਨਾਰਾਜ਼ ਨੇ। ਬ੍ਰਹਮ ਹੱਤਿਆ ਦਾ ਦੋਸ਼ ਲਾਤਾ ਉਹਨਾਂ ਨੇ ਰਾਮ ਚੰਦਰ 'ਤੇ। ਰਿਸ਼ੀ ਮੁਨੀ ਪੰਡਿਤ ਖੁਸ਼ ਨੇ, ਕਦੋਂ
ਉਹ ਜਦ ਰਾਮ ਚੰਦਰ ਦਾ ਆਇਆ ਟਾਈਮ ਵੀ ਇਹਨੂੰ ਤਿਲਕ ਦਿਓ ਰਾਜ ਤਿਲਕ, ਬ੍ਰਾਹਮਣ ਕਹਿੰਦੇ ਅਸੀਂ ਇਹਨੂੰ ਤਿਲਕ ਨਹੀਂ ਦੇ ਸਕਦੇ, ਇਹ ਬ੍ਰਹਮ ਹੱਤਿਆ ਦਾ ਦੋਸ਼ੀ ਹੈ। ਫਿਰ ਕਹਿੰਦੇ ਨੇ ਵੀ ਉਹ ਨੀਵੀਂ ਜਾਤ ਦੇ ਬ੍ਰਾਹਮਣ ਨੇ ਸਰਜੂ ਦੇ ਪਾਲੇ ਕਰਾ ਦੂਏ ਪਾਸੇ ਰਹਿੰਦੇ ਅਤੇ ਉਹਨਾਂ 'ਤੇ ਸੱਦ ਕੇ ਤਿਲਕ ਦਵਾਇਆ ਪੰਡਤਾਂ 'ਤੇ ਦੂਏ ਧੜੇ 'ਤੇ। ਅਤੇ ਬ੍ਰਾਹਮਣ ਤਾਂ ਰਾਮ ਚੰਦਰ ਦੇ ਖਿਲਾਫ ਹੈ, ਇਹ ਸਾਰਾ ਇਤਿਹਾਸ ਕਿਉਂ ਲੁਕੋਇਆ ਤੁਸੀਂ? ਬ੍ਰਹਮ ਗਿਆਨ ਦਾ ਤਾਂ ਹੱਤਿਆ ਤੁਸੀਂ ਆਪ ਕੀਤੀ ਹੋਈ ਹੈ। ਵੇਦ ਕਹਿਣ ਫਿਰ ਸਾਡੇ ਨੇ ਇਹ ਨਹੀਂ ਚੱਲੀਆਂ ਦੋ ਗੱਲਾਂ, ਉਹ ਜਿਹੀ ਹੈ ਜੀ ਪੀ ਸੀ ਵਾਲੇ ਨੇ, ਉਹਨਾਂ ਨੇ ਤੁਸੀਂ ਮੰਦਰ ਬਣਾਏ ਅਤੇ ਉਹਨਾਂ ਨੇ ਆਪਣੇ ਗੁਰਦੁਆਰੇ ਮੰਦਰ ਬਣਾ ਲਏ, ਸੋਨਾ ਤੁਸੀਂ ਚਾੜਿਆ ਸੋਨਾ ਉਹਨਾਂ ਦੇ, ਚੜਾਵਾ ਤੁਹਾਡੇ ਚੜ੍ਹਦਾ ਚੜਾਵਾ ਉਹਨਾਂ ਦੇ, ਝੂਠ ਤੁਸੀਂ ਬੋਲਦੇ ਝੂਠ ਉਹ ਬੋਲਦੇ ਨੇ, ਇਹਦੇ ਸਰੋਪ ਆ ਜੀ ਦੁੱਖ ਭੰਜਣੀ ਬੇਰੀ ਹੈ ਜੀ, ਇੱਥੇ ਉਹ ਹੋ ਗਿਆ ਜੀ, ਇੱਥੇ ਅੱਖਾਂ ਮਿਲ ਗਈਆਂ, ਇੱਥੇ ਜੋ ਜੇ ਜਾਂ ਤੁਸੀਂ ਝੂਠ ਤੁਹਾਡੇ ਜ਼ਿਆਦਾ ਉਹ ਬੋਲਣ ਲੱਗ ਗਏ, ਦੁਨੀਆ ਵਾਧੂ ਆਉਣ ਲੱਗ ਗਈ ਅਤੇ ਚੜਾਵਾ ਤੁਹਾਡੇ ਵੀ ਜ਼ਿਆਦਾ ਹੋਣ ਲੱਗ ਗਿਆ। ਤੁਹਾਡੇ ਵਾਲਾ ਰਾਹ ਅਪਣਾਇਆ ਉਹਨਾਂ ਨੇ, ਸੱਚ ਨੂੰ ਇਹਨਾਂ ਚੀਜ਼ਾਂ ਦੀ ਲੋੜ ਨਹੀਂ ਹੁੰਦੀ। ਟੈਟੇਰੀ ਵੀ ਤਾਂ ਹੀ ਹੋ ਗਿਆ ਜੇ ਝੂਠ ਸੀ, ਝੂਠ ਕਦੇ ਭਗਤਾਂ ਨੇ ਝੂਠ ਦੇ ਖਿਲਾਫ ਜੋ ਕੁਛ ਬਾਣੀ 'ਚ ਲਿਖਿਆ ਤੁਸੀਂ ਉਹਦਾ ਜਵਾਬ ਕਿਉਂ ਨਹੀਂ ਦਿੱਤਾ, ਉਹਦੇ ਖਿਲਾਫ ਗ੍ਰੰਥ ਕਿਉਂ ਨਹੀਂ ਲਿਖੇ? ਭਗਤ ਵੀ ਮਹਾਨ ਨੇ, ਭਗਤਾਂ ਦੀ ਗੱਲ ਵੀ ਉਲਟ ਬਦਲਤੀ ਤੁਸੀਂ, ਧੰਨੇ ਨੂੰ ਕਹਿਤਾ ਜੀ ਪੱਥਰ ਪੂਜਦਾ ਸੀ ਪੱਥਰ 'ਚ ਪਾ ਲਿਆ, ਧੰਨਾ ਪੱਥਰ ਦੇ ਖਿਲਾਫ ਹੈ। ਅਸੀਂ ਵੀ ਇਹੀ ਪੜ੍ਹਿਆ ਕਿ ਧੰਨੇ ਨੇ ਪੱਥਰ 'ਤੇ ਫਿਰ ਤੁਹਾਨੂੰ ਜੋ ਪੜ੍ਹਾਇਆ ਉਹੀ ਪੜ੍ਹਿਆ। ਬਾਪੂ ਜੀ ਅਸਲ ਕਹਾਣੀ ਕੀ ਹੈ ਧੰਨੇ ਜੱਟ ਦੀ? ਕੀ ਜੋ ਅਸਲ ਕਹਾਣੀ ਹੈ ਧੰਨੇ ਜੱਟ ਦੀ ਉਹ ਕੀ ਹੈ? ਵੈਸੇ ਧੰਨਾ ਖੁਦ ਲਿਖਦਾ ਆਪਣੇ ਉਹਦੇ ਵਿੱਚ, ਧੰਨਾ ਤਾਂ ਖੁਦ ਲਿਖਦਾ ਉਹਦੇ ਵਿੱਚ, ਇਹ ਪੰਜਵੇਂ ਪਾਤਸ਼ਾਹ ਲਿਖਦੇ ਨੇ ਧੰਨੇ ਨੂੰ, ਇਹ ਵਿਧੀ ਸੁਣ ਕੇ ਜਾ ਠੜੋ ਉੱਠ ਭਗਤੀ ਲੱਗਾ, ਉਹ ਵੀ ਸੁੱਤਾ ਪਿਆ ਉੱਠਿਆ ਜਾ ਗਿਆ ਵੀ ਉਹ ਹੋ ਧਰਮ ਤਾਂ ਹੋਰ ਹੈ, ਪਰ ਤੱਕ ਹੋਏ ਗੁੱਸਾਈਆਂ ਧੰਨਾ ਵਡਭਾਗਾ, ਅੰਦਰ ਰਾਮ ਮੰਨਿਆ ਉਹਨੇ ਬਾਹਰ ਨਹੀਂ ਮੰਨਿਆ, ਫਿਰ ਨਾਮਦੇਵ ਵੀ ਇਹੀ ਹੈ, ਉਹ ਪਹਿਲਾਂ ਨਾਮਦੇਵ ਅਛੂਤ ਹੈ, ਉਹਨੂੰ ਮੰਦਰ 'ਚ ਕਿਹਨੇ ਬਣਨ ਦਿੱਤਾ ਬਈ, ਮੰਦਰ 'ਚ ਕਿਵੇਂ ਵੜ ਗਿਆ ਉਹ? ਅਪਰਾਧ ਸੀਗਾ, ਸਜਾਏ ਮੌਤ ਹੈ ਜੇ ਮੰਦਰ 'ਚ ਵੜ ਜਾਵੇ ਉਸ ਵੇਲੇ ਦੀ, ਅਤੇ ਇਹਨਾਂ ਨੇ ਕਹਾਣੀ ਬਣਾ ਤੀ ਮੰਦਰ 'ਚ ਦੁੱਧ ਪਿਆ ਠਾਕਰ ਨੂੰ ਜਾ ਕੇ, ਉਹ ਤਾਂ ਬੜੇ ਉਹ ਤਾਂ ਮੰਦਰ ਵਾਲੇ ਜੇ ਇੱਧਰ ਮੰਦਰ ਹੈ ਉਹਨਾਂ ਦੇ ਘਰ ਇੱਧਰ ਨੇ, ਇੱਧਰ ਜਾ ਹੀ ਨਹੀਂ ਸਕਦੇ, ਤਾਂ ਕਿਸੇ ਨੇ ਪੁੱਛਿਆ ਹੀ ਨਹੀਂ ਇਹ ਕੀ ਲਿਖਤਾ ਤੁਸੀਂ, ਉੱਥੇ ਲਿਖਿਆ ਦੁੱਧ ਪੀ ਆਏ ਆਪ ਇਹ ਪੀਤਾ ਦੁੱਧ, ਕਹਿੰਦਾ ਅੰਦਰ ਹੈ ਮੇਰੇ, ਦੁੱਧ ਨਹੀਂ ਪੀਤਾ ਗੁਰਬਾਣੀ ਪੀਤੀ ਹੈ ਉਹਨੇ, ਇਹ ਦੁੱਧ ਹੈ ਜਿਹੜੀ ਭਗਤਾਂ ਦੀ ਬਾਣੀ ਸੀ ਉਹ ਉਹਨੇ ਗਿਆਨ ਭੋਜਨ ਸੀ ਉਹਦਾ, ਪੀ ਆਏ ਹੈ ਪਿਆਏ ਨਹੀਂ, ਪੀ ਨੂੰ ਬਿਹਾਰੀ ਹੈ ਆਏ ਲਫਜ਼ ਹੈ, ਭਗਤ ਕਰਕੇ ਅੰਦਰ ਵੜਿਆ ਫਿਰ ਮੰਦਰ 'ਚ ਉਹ ਆਪਣੇ ਅੰਦਰਲੇ ਮੰਦਰ 'ਚ, ਨਾਮੇ ਹਰ ਕਾ ਦਰਸ਼ਨ ਪਿਆ, ਦਰਸ਼ਨ ਤਾਂ ਅੰਦਰ ਜਾ ਕੇ ਹੋਇਆ ਉਹਨੂੰ। ਧਰਮ ਜੋ ਖੋਜ ਹੈ ਉਹ ਅੰਦਰ ਦੀ ਹੈ, ਬਾਹਰ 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 ਕੁਛ ਵੀ ਨਹੀਂ, ਬਾਹਰ ਉਹ ਕਹਿੰਦੇ ਨੇ ਸਭ ਕੁਛ ਘਰ ਮੈਂ, ਗੁਰਬਾਣੀ ਕਹਿੰਦੇ ਸਭ ਕੁਛ ਘਰ ਮੈਂ ਬਾਹਰ ਨਹੀਂ, ਬਾਹਰ ਟੋਲਿਆਂ ਸੇ ਭਰਮ ਭੁਲਾਈ, ਜਿਹੜੇ ਬਾਹਰ ਟੋਲਦੇ ਉਹ ਭਰਮ 'ਚ ਭੁੱਲੇ ਹੋਏ ਨੇ। ਮਤਲਬ ਇਹ ਕਿਸੇ ਵੀ ਧਾਰਮਿਕ ਸਥਾਨ 'ਤੇ ਜਾਣਾ ਅਤੇ ਧਾਰਮਿਕ ਸਥਲ ਵਿੱਚ ਜਾ ਕੇ ਉੱਥੇ ਧਾਰਮਿਕ ਸਥਾਨ ਬਾਹਰ ਹੁੰਦਾ ਹੀ ਨਹੀਂ, ਜੋ ਮੰਦਰ ਗੁਰਦੁਆਰਾ ਆਪਣੇ ਅੰਦਰ ਹੀ ਹੈ ਸਾਰਾ ਕੁਛ, ਅੰਦਰ ਹੀ ਹੈ। ਸਿੱਧ ਪੁੱਛਦੇ ਨੇ ਗੁਰੂ ਨਾਨਕ ਨੂੰ ਸਵਾਲ ਕੀਤਾ ਕਿਉਂ ਪਾਈਏ ਗੁਰਦੁਆਰੋ, ਕਹਿੰਦੇ ਗੁਰਦੁਆਰੋ ਦੀ ਹੈਗਾ ਉਹ ਕਿਵੇਂ ਪਾਈਏ, ਗੁਰੂ ਨਾਨਕ ਜਵਾਬ ਵੀ ਦਿੰਦੇ ਸਿੱਧ ਗੋਸ਼ਟ ਵਿੱਚ ਐਂ ਪਾਇਆ ਗੁਰਦੁਆਰਾ ਕੀ ਹੁੰਦਾ, ਉਦੋਂ ਤਾਂ ਗੁਰੂ ਨਾਨਕ ਵੇਲੇ ਗੁਰਦੁਆਰਾ ਕੋਈ ਬਣਿਆ ਨਹੀਂ ਸੀ, ਸਿੱਧਾ ਮੜੇ ਤਾਂ ਥਾਈ ਨਹੀਂ ਉਹ ਗੁਰਦੁਆਰਾ, ਉਦੋਂ ਦਾ ਲਫਜ਼ ਹੈ ਬਣ ਜਾਇਆ, ਇਹਨਾਂ ਨੇ ਹੁਣ ਬਣਾ ਲਏ ਬਾਹਰ ਗੁਰਦੁਆਰੇ, ਇਹ ਸਭ ਪਖੰਡ ਹੈ। ਮਤਲਬ ਧਰਮ ਨੂੰ ਲੱਭਣਾ ਹੈ ਤਾਂ ਮਨ ਦੇ ਅੰਦਰ ਲੱਭੀ, ਰੱਬ ਨੂੰ ਲੱਭਣਾ ਮਨ ਮੰਦਰ ਹੈ, ਇਹਦੇ ਅੰਦਰ ਹੈ ਸਭ ਕੁਛ ਮਨ ਮੈਂ ਆਪ, ਅਤੇ ਪਰਮਾਤਮਾ ਦੀ ਦੌੜ ਬਾਹਰੋਂ ਅੰਦਰ ਵੱਲ ਹੈ, ਖੋਪੜੀ ਤੋਂ ਜਿਹੜਾ ਖੋਪੜੀ ਸ਼ੈਤਾਨ ਬੈਠਾ ਹੈ, ਜਦ ਇਹਨੂੰ ਅੰਦਰ ਨੂੰ ਖਿੱਚਿਆ ਜਾਊਗਾ ਨਾ ਗਿਆਨ ਦਾ ਰੱਸਾ ਪਾ ਕੇ, ਫਿਰ ਛੱਡੂ ਖੋਪੜੀ, ਇਹ ਤਿਰਕੁਟੀ ਛੁੱਟਾ ਦਸਵਾਂ ਦਾਰ ਖੁੱਲ੍ਹਾ, ਜੇ ਤਿਰਕੁਟੀ ਛੱਡੂਗਾ ਤਾਂ ਦਸਵਾਂ ਦਾਰ ਖੁੱਲ੍ਹਦਾ ਨਹੀਂ, ਖੁੱਲ੍ਹਦਾ ਹੀ ਨਹੀਂ।
ਅਤੇ ਬਾਪੂ ਜੀ, ਕਈ ਲੋਕ ਕਹਿੰਦੇ ਨੇ ਕਿ ਸੰਤਾਂ ਨੇ ਪਿਛਲੇ ਜਨਮ ਦੇ ਵਿੱਚ ਕੁਛ ਤਪੱਸਿਆ ਕੀਤੀ ਹੈ ਤਾਂ ਇਸ ਤਪੱਸਿਆ ਦੇ ਫਲ ਦੇ ਵਜੋਂ ਉਹਨਾਂ ਨੂੰ ਇਸ ਵਾਰ ਗਿਆਨ ਪ੍ਰਾਪਤ ਹੋਇਆ ਹੈ। ਉਹ ਗੱਲ ਪਿਛਲੇ ਜਨਮ ਦੀ ਹੈ। ਹਾਂਜੀ, ਇਹਦਾ ਮਤਲਬ ਤਪੱਸਿਆ ਨਾਲ ਹੁਣ ਪ੍ਰਾਪਤ ਹੋਇਆ ਉਦੋਂ ਨਾ ਹੋ ਗਿਆ। ਤਪੱਸਿਆ ਦਾ ਇਹ ਜਨਮ 'ਚ ਕੋਈ ਫਾਇਦਾ ਨਹੀਂ, ਅਗਲੇ ਜਨਮ 'ਚ ਹੋਊਗਾ। ਜਿਹੜਾ ਤਪੱਸਿਆ ਕਰਦਾ ਹੈ ਅਜੇ ਉਹ ਫਲ ਵਾਸਤੇ ਕਰਦਾ, ਬਹੁਤ ਪਿੱਛੇ ਹੈ। ਇਹ ਤਪੱਸਿਆ ਨੂੰ ਮੂਹਰੇ ਕਿਵੇਂ ਕਹਤਾ ਨੇ? ਹਜੇ ਵੀ ਮੈਟੀਰੀਅਲ 'ਚ ਘੁੰਮ ਰਿਹਾ, ਮੈਨੂੰ ਇਹ ਮਿਲੇਗਾ, ਉਹ ਮਿਲੇਗਾ। ਉਹ ਹੋਣਾ ਹੀ ਸਹੀ, ਅਜੇ ਉਹ ਇੱਛਾ ਰੱਖਦਾ ਮੈਨੂੰ ਫਲ ਮਿਲੇ। ਹਾਂਜੀ, ਅਜੇ ਅਧਿਕਾਰੀ ਨਹੀਂ ਹੋਇਆ ਫਲ ਦਾ, ਤਪੱਸਿਆ ਦੇ ਬਾਅਦ ਅਧਿਕਾਰੀ ਹੋਊਗਾ, ਉਹਦੇ ਬਾਅਦ ਫਲ ਮਿਲੂਗਾ। ਤਪੱਸਿਆ ਦੇ ਬਾਅਦ ਨਾਮ ਆਊਗਾ, ਫਿਰ ਨਾਮ ਜਪੂਗਾ। ਨਾਮ ਜਪਣ ਦਾ ਮਤਲਬ ਹੈ, ਜਪਣ ਦਾ ਮਤਲਬ ਹੁੰਦਾ ਸਮਝਣਾ, ਨਾਮ ਦਾ ਮਤਲਬ ਹੁੰਦਾ ਗਿਆਨ। ਜਿਵੇਂ ਅਸੀਂ ਜਾਣਦੇ ਹਾਂ ਕਿ ਰੱਬ ਨੂੰ ਪਾਉਣ ਦੇ ਕਈ ਤਰੀਕੇ ਨੇ, ਹਠ ਯੋਗ ਹੈ ਅਤੇ ਕੁਝ ਤਪੱਸਿਆ ਕਰਦੇ ਨੇ ਉਹ ਵੀ ਹਠੀ ਨੇ, ਭੁੱਖੇ ਰਹਿ ਕੇ। ਜਿਵੇਂ ਕਿ ਨਾਗਾਜ਼ ਨੇ, ਉਹ ਗਰਮੀ ਦੇ ਵਿੱਚ ਅੱਗ ਬਾਲ ਕੇ ਉਹਦੇ ਕੋਲ ਬਹਿੰਦੇ ਨੇ, ਸਰਦੀ 'ਚ ਬਰਫ਼ 'ਚ ਬਹਿੰਦੇ ਨੇ, ਸਰੀਰ ਨੂੰ ਉਹ ਸਖਤੀ ਮਤਲਬ ਦਿਖਾਉਂਦੇ ਨੇ, ਸਰੀਰ ਨੂੰ ਸਖਤੀ ਕਰਦੇ ਨੇ। ਤੁਹਾਡੇ ਹਿਸਾਬ ਨਾਲ ਬਾਪੂ ਜੀ, ਸਭ ਤੋਂ ਚੰਗਾ ਰਸਤਾ ਰੱਬ ਨੂੰ ਪਾਉਣ ਦਾ, ਈਸ਼ਵਰ ਨੂੰ ਪਾਉਣ ਦਾ, ਆਤਮਾ ਨੂੰ ਮਿਲਣ ਦਾ, ਉਹ ਕੀ ਹੈ? ਮੈਨੂੰ ਥੋੜ੍ਹਾ ਸਵਾਲ ਮੇਰੇ ਸਮਝ 'ਤੇ ਨਹੀਂ ਆਇਆ। ਉਹ ਰੱਬ ਨੂੰ ਪਾਉਣ ਦਾ ਜਿਹੜਾ ਸਵਾਲ ਗਲਤ ਹੈ, ਰੱਬ ਖੋਇਆ ਹੋਇਆ ਕਿਤੇ? ਜਿਹੜਾ ਸਰਵਿਆਪੀ ਉਹਨੂੰ ਪਾਉਣਾ ਕਿੱਥੋਂ ਹੈ? ਨਾਲੇ ਕਹਿੰਦੇ ਸਰਵਿਆਪੀ ਨਾਲੇ ਪਾਉਣਾ, ਪਾਈ ਤਾਂ ਉਹ ਚੀਜ਼ ਜਿਹੜੀ ਖੋਈ ਹੋਈ ਹੋਵੇ। ਕੁਛ ਨਹੀਂ ਗਲਤ ਹੈ ਬਾਪੂ ਜੀ, ਇਹ ਤਾਂ ਸੋਚ ਹੀ ਗਲਤ ਹੈ। ਇਹਦਾ ਮਤਲਬ ਹੈ ਧਾਰਮਿਕ ਆਦਮੀ ਹੋਣੀ ਜਿਹਦਾ ਇਹ ਸਵਾਲ ਹੈ। ਸਿਖਾਇਆ ਉਹਨਾਂ ਨੇ, ਠੱਗੀ ਮਾਰੀ ਤੁਹਾਡੇ ਨਾਲ, ਓਹੋ ਜਿਹੜਾ ਸਰਵ ਵਿਆਪੀ ਹੈ ਉਹਨੂੰ ਪਾਉਣ ਦਾ ਸਵਾਲ ਕਿਉਂ ਪੈਦਾ ਹੋਇਆ? ਉਹ ਸਰਵਿਆਪੀ ਮੰਨਦਾ ਨਹੀਂ ਉਹਨੂੰ, ਤਾਂ ਪਾਉਣ ਦਾ ਸਵਾਲ ਪੈਦਾ ਹੋਇਆ। ਉਹਨੂੰ ਤਾਂ ਤਪ ਕਰਕੇ ਰਾਮਚੰਦ ਦਾ ਦਰਸ਼ਨ ਦੇਵੇ, ਕ੍ਰਿਸ਼ਨ ਦਰਸ਼ਨ ਦੇਵੇ, ਕ੍ਰਿਸ਼ਨ ਰੱਬ ਹੈ ਉਹਦਾ, ਉਹਨੂੰ ਪਾਉਣਾ। ਉਹ ਸਰਵਿਆਪੀ ਨਹੀਂ ਰੱਬ ਉਹਨਾਂ ਦਾ ਹੈਗਾ, ਮਤਲਬ ਉਸਨੂੰ ਕੋਸ਼ਿਸ਼ ਕਰਕੇ ਨਹੀਂ ਪਾਇਆ ਜਾਏਗਾ, ਆਪਣੇ ਅੰਦਰ ਲੱਭਣ 'ਤੇ ਪਾਇਆ ਜਾਏਗਾ। ਉਹ ਫਰੀ ਦੇ ਹੀ ਕਹਿੰਦਾ, ਕਹਿੰਦਾ ਬੱਸੇ ਰੱਬ ਹਿਆਲੀ ਹੈ, ਤੇਰੇ ਹਿਰਦੇ 'ਚ ਵੱਸਦਾ ਰੱਬ ਅੰਦਰ, ਉਹਦੀ ਵਜ੍ਹਾ ਨਾਲ ਸਾਹ ਆਉਂਦਾ ਤੈਨੂੰ, ਉਹਦੀ ਸ਼ਕਤੀ ਨਾਲ ਦਿਲ ਧੜਕਦਾ ਤੇਰਾ। ਦਿਲ ਨਹੀਂ ਧੜਕਦਾ? ਕਿੰਨੀ ਫੋਰਸ ਚਾਹੀਦੀ ਹੈ ਦਿਲ ਧੜਕਣ ਨੂੰ? ਕਿੱਦਾਂ ਨਹੀਂ ਕਦੇ ਕੈਲਕੂਲੇਟ ਬਾਪੂ ਜੀ? ਉਹ ਹੋਰ ਡਾਕਟਰਾਂ ਦੇ ਪੁੱਛ ਲਿਓ, ਆਰਟੀਫਿਸ਼ੀਅਲ ਰੈਸਪੀਰੇਸ਼ਨ ਦੇ ਵਿੱਚ ਫੋਰਸ ਨਹੀਂ ਲੱਗਦੀ? ਹਾਂਜੀ ਲੱਗਦੀ ਹੈ। ਫਿਰ ਉਹ ਕਿੱਥੋਂ ਆਉਂਦੀ ਹੈ? 12 ਵੋਲਟ ਕਿੱਥੋਂ ਆਉਂਦੀ ਹੈ? ਕਿਹਦੀ ਫੋਰਸ ਹੈ ਉਹ, ਸ਼ਕਤੀ ਹੈ? ਕਰੰਟ 9 ਵੋਲਟ 12 ਵੋਲਟ ਕਿੱਥੋਂ ਆਉਂਦੀ ਹੈ? ਕਿੱਥੋਂ ਆਉਂਦੀ ਹੈ? ਉਹ ਸ਼ਕਤੀ ਹੈ, ਉਹ ਵਿਅਕਤੀ ਨਹੀਂ, ਉਹ ਸ਼ਕਤੀ ਹੈ। ਗੱਲ ਉਹਦੀ, ਉਹ ਤੇਰੇ ਅੰਦਰ ਹੈ ਸ਼ਕਤੀ, ਟੋੜ ਲੈ ਉੱਥੋਂ। ਪਰ ਬਾਪੂ ਜੀ ਕਹਿੰਦੇ ਨੇ ਕਿ ਆਤਮਾ ਜੋ ਹੈ ਉਹ ਸਰੀਰ ਨਾਲੋਂ ਅਲੱਗ ਚੀਜ਼ ਹੈ। ਅਲੱਗ ਹੈ। ਅਤੇ ਫਿਰ ਜਿਹੜਾ ਦਿਮਾਗ ਹੈ ਸਾਡਾ, ਮਨ ਹੈ, ਇਹ ਤਾਂ ਸਰੀਰ ਦਾ, ਮਨ ਹੋਰ ਚੀਜ਼ ਹੈ, ਦਿਮਾਗ ਹੋਰ ਚੀਜ਼ ਹੈ, ਇਹ ਸਰੀਰ ਦਾ ਤਲ ਨਹੀਂ ਹੈਗਾ? ਕੀ ਦਿਮਾਗ? ਦਿਮਾਗ ਸਰੀਰ ਦਾ ਪਹਿਲੂ ਹੈ, ਮਨ ਨਹੀਂ ਹੈ। ਅੱਛਾ, ਅਤੇ ਮਨ ਆਤਮਾ ਦਾ ਪਹਿਲੂ ਹੈ? ਮਨ ਆਤਮਾ ਦਾ ਪਹਿਲੂ, ਮਨ ਸਾਡੀ ਜਿਹੜਾ ਸਾਡਾ ਖਿਆਲ ਹੈ। ਹਾਂਜੀ, ਜਿਵੇਂ ਲੱਕੜ 'ਚੋਂ ਧੂੰਆਂ ਨਿਕਲਦਾ ਬਾਹਰ। ਹਾਂਜੀ, ਧੂੰਆਂ ਕੀ ਚੀਜ਼ ਹੈ? ਧੂੰਆਂ ਅੱਗ ਤੋਂ ਪਹਿਲੀ ਅਵਸਥਾ ਹੈ ਉਹਦੀ, ਗੈਸ ਹੈ ਨਾ। ਹਾਂਜੀ, ਔਰ ਜਿਹੜੀ ਕਾਰਬਨ ਹੈ ਉਹੀ ਹੈ ਨਾ, ਉਹੀ ਹੈ। ਜਾਂ ਕਾਰਬਨ ਧੂੰਆਂ ਨਿਕਲ ਜਾਓ, ਨਿਕਲ ਜਾਓ, ਨਿਕਲ ਜਾਊ, ਲੱਕੜ ਕਿੱਥੇ ਚਲੀ ਜਾਊ? ਲੱਕੜ ਚਲ ਜਾਏਗੀ ਬਾਪੂ ਜੀ, ਖਤਮ ਹੋ ਜੂ ਨਾ, ਕੋਇਲਾ ਬਣ ਜਾਏਗੀ, ਸੁਆਹ ਰਹਿ ਗਈ, ਸੁਆਹ ਰਹਿ ਗਈ, ਨਹੀਂ ਕੋਲੇ ਤੋਂ ਵੀ ਬਾਅਦ ਸੁਆਹ ਰਹਿ ਜੂ, ਰਹਿ ਜੂ ਨਾ। ਹਾਂਜੀ ਬਾਪੇ, ਉਹ ਧੂੰਏ ਦਾ ਨਾਂ ਮਨ ਹੈ, ਉਸ ਧੂੰਏ ਦਾ ਨਾਂ ਮਨ ਹੈ, ਕਾਲਾ ਤਾਂ ਹੀ ਹੈ। ਅਤੇ ਦਿਮਾਗ? ਦਿਮਾਗ ਤਾਂ ਚੱਲਦਾ ਧੂੰਆਂ, ਦਿਮਾਗ ਤਾਂ ਇੱਕ ਪੱਖਾ, ਜਿਵੇਂ ਬਿਜਲੀ ਆ ਗਈ ਪੱਖਾ ਚੱਲਦਾ, ਬਿਜਲੀ ਔਫ ਹੋ ਗਈ ਪੱਖਾ ਖੜ ਗਿਆ, ਦਿਮਾਗ ਤਾਂ ਇੱਕ ਪੁਰਜਾ ਹੈ ਨਾ। ਪਹਿਲਾਂ ਦਿਮਾਗ ਦੇ ਵਿੱਚ ਜਦ ਨਾ ਮਨ ਜਾਂਦਾ ਸਾਡਾ, ਸੁਰਤ ਧਿਆਨ ਜਾਂਦਾ, ਤਾਂ ਸਰੀਰ 'ਤੇ ਕੰਟਰੋਲ ਦਿਮਾਗ ਦੇ ਥਰੂ ਅਸੀਂ ਆਤਮਾ ਕਰਦੀ ਹੈ। ਦਿਮਾਗ ਜੇ ਦਿਮਾਗ ਦਾ ਨਾ ਹੋਵੇ ਸਾਡੇ ਕੋਲ, ਬੇਹੋਸ਼ੀ ਦੀ ਹਾਲਤ ਵਿੱਚ ਸਾਡਾ ਸਰੀਰ 'ਤੇ ਕੰਟਰੋਲ ਨਹੀਂ ਹੁੰਦਾ। ਉਹ ਕਹਿੰਦੇ ਨੇ ਸਰੀਰ ਨਾਲ ਜੁੜਨਾ, ਆਤਮਾ ਦਿਮਾਗ ਦੇ ਰਾਹੀਂ ਹੀ ਸਰੀਰ 'ਤੇ ਕੰਟਰੋਲ ਕਰਦੀ ਹੈ। ਮਨ ਅਤੇ ਦਿਮਾਗ ਦੇ ਵਿੱਚ, ਦਿਮਾਗ ਦੇ ਵਿੱਚ, ਦਿਮਾਗ ਦੇ ਵਿੱਚ ਜਿਹੜਾ ਹੈਗਾ, ਦਿਮਾਗ ਦੇ ਵਿੱਚ ਜਿਹੜਾ ਖੂਨ ਸਰਕੂਲੇਟ ਕਰਦਾ ਉਹਦੇ ਬਿਜਲੀ ਉਹ ਸ਼ਕਤੀ ਕੰਮ ਕਰਦੀ ਹੈ।
ਮਨ ਤੂੰ ਜੋਤ ਸਰੂਪ ਹੈ, ਮਨ ਤਾਂ ਜੋਤ ਸਰੂਪ ਹੈ, ਸ਼ਕਤੀ ਹੈ ਆਪਣਾ, ਉਹ ਜਿਹੜੀ ਸ਼ਕਤੀ ਹੈ ਉਹਦਾ ਨਾਮ ਮਨ ਹੈ। ਤੇ ਦਿਮਾਗ ਤੋਂ ਮਨ ਦੇ ਵੱਲ ਦਾ ਸਫ਼ਰ ਹੈ ਪਹਿਲਾ ਪੜਾਅ। ਮਨ ਯਾਰ ਜਿਵੇਂ ਇੱਕ ਪੱਖਾ ਹੈ, ਇੱਕ ਪਾਵਰ ਹੈ, ਮਨ ਪਾਵਰ ਹੈ, ਉਹ ਜਿਹੜਾ ਮੋਟਰ ਹੈ ਜਾਂ ਪੱਖਾ ਹੈ ਉਹ ਦਿਮਾਗ ਹੈ ਸਾਡਾ, ਉਹ ਸ਼ਕਤੀ ਚਲਾਉਂਦੀ ਹੈ ਉਹਨੂੰ। ਜੇ ਸ਼ਕਤੀ ਉਹ ਸੁੱਤੇ ਪੈਣ ਦੀ ਸ਼ਕਤੀ ਦਿਮਾਗ 'ਚ ਹੁੰਦੀ, ਦਿਮਾਗ ਚੱਲਦਾ ਨਹੀਂ, ਜੇ ਸ਼ਕਤੀ ਹੈ ਤਾਂ ਦਿਮਾਗ ਚੱਲਦਾ। ਫਿਰ ਧਰਮ ਦੇ ਵਿੱਚ ਬਾਪੂ ਜੀ ਮੁਕਤੀ ਕਿਸ ਨੂੰ ਕਿਹਾ ਗਿਆ, ਮੁਕਤ ਅਵਸਥਾ ਜਿਹਨੂੰ ਕਹਿੰਦੇ ਨੇ? ਮੁਕਤੇ ਨੂੰ ਹੈ ਜਾਂ ਬੇਫਿਕਰੀ ਦੀ ਅਵਸਥਾ ਨੂੰ, ਚਿੰਤਾ ਮੁਕਤ, ਚਿੰਤਾ ਤੋਂ ਮੁਕਤ ਹੀ ਮੁਕਤੀ ਹੈ। ਮਤਲਬ ਜੋ ਆਪਣੇ ਸਰੀਰ ਦੇ ਮਨ ਦੇ ਤਲ ਤੋਂ ਕਿਸੇ ਕਿਸਮ ਦੀ ਕੋਈ ਚਿੰਤਾ ਹੀ ਨਹੀਂ। 6 ਪ੍ਰਕਾਰ ਦੀ ਚਿੰਤਾ ਮੇਜਰ ਹੈ, ਜੰਮਣ ਵਾਲਣ ਦੀ, ਹਾਨੀ ਲਾਭ ਦੀ, ਜਸ ਅਪਜਸ ਦੀ, 6 ਹੀ ਚਿੰਤਾ ਤੋਂ ਮੁਕਤ ਹੈ। ਜੈਸਾ ਤੈਸਾ, ਜੈਸਾ ਸੁਣ ਤੈਸੀ ਉਸ ਮਾਟੀ, ਜੇ ਉਹਦਾ ਸੋਨਾ ਮਿੱਟੀ ਬਣ ਗਿਆ ਨਾ, ਉਹ ਕਹਿੰਦਾ ਮਿੱਟੀ ਉਸ ਗਈ, ਕੋਈ ਗੱਲ ਨਹੀਂ। ਪਰ ਇਨਸਾਨ ਨੂੰ ਆਖਰੀ ਸਮੇਂ ਤੱਕ ਮਰਨ ਦਾ ਚਿੰਤਾ ਤਾਂ ਰਹਿੰਦੀ ਹੈ, ਇਨਸਾਨ ਹੈ ਜਿੰਨਾ ਚਿਰ ਉਨਾ ਚਿਰ ਰਹਿੰਦੀ ਹੈ। ਜਾਂ ਇਨਸਾਨ ਤੋਂ ਸਰੀਰ ਤੋਂ ਉੱਪਰ ਉੱਠ ਗਿਆ ਤਾਂ ਜਿਉਂਦਾ ਹੀ ਮਰ ਜਾਂਦਾ, ਫਿਰ ਉਹ ਮੁਕਤ ਭਾਵ ਨੂੰ, ਮੁਕਤੀ ਹੋਈ ਹੈ, ਮੁਕਤੀ ਜਿਉਂਦੇ ਨੂੰ ਮਿਲਦੀ ਹੈ, ਮਰੇ ਤਾਂ ਕਾ ਮਿਲਦੀ ਹੈ। ਜਦ ਸਰੀਰ ਤੋਂ ਉੱਪਰ ਉੱਠ ਗਿਆ ਫਿਰ 6 ਚਿੰਤਾ ਤਾਂ ਛੁੱਟਦੀਆਂ ਨਹੀਂ, ਛੁੱਟਦੀਆਂ ਹੀ ਨਹੀਂ। ਉੱਪਰ ਕਿਉਂ ਉੱਠ ਗਿਆ ਇਹ ਸਵਾਲ ਕਰਨਾ ਸੀ ਤੁਸੀਂ, ਕਦ ਉੱਠਦਾ? ਜਦੋਂ ਇਹ ਭਾਣਾ ਮੰਨ ਲੈਂਦਾ ਨਾ, ਉਹ ਤਾਂ ਛੱਡ ਦਿੰਦਾ ਜਿਹਨੇ ਸਰੀਰ ਦਿੱਤਾ ਹੈ, ਪਹਿਲਾਂ ਸਰੀਰ ਨੂੰ ਆਪਣਾ ਸਮਝਦਾ, ਮੇਰਾ ਹੈ, ਮੇਰਾ ਨਹੀਂ, ਗੋਡ ਗਿਫਟ ਹੈ, ਟਾਈਮਲੀ ਮਿਲਿਆ ਤੈਨੂੰ, ਕਿਰਾਏ ਦਾ ਮਕਾਨ ਹੈ, ਇਹਦੇ ਖਾਤਰ ਜੋ ਖਾਣ ਪੀਣ ਦਾ ਸਮਾਨ ਸਭ ਕੁਝ ਤਿਆਰ ਕੀਤਾ ਉਹ ਵੀ ਉਹਨੇ ਕੀਤਾ ਜਿਹਨੇ ਸਰੀਰ ਦਿੱਤਾ, ਤੈਨੂੰ ਕਾਹਦੀ ਚਿੰਤਾ ਵੀ ਹੈ? ਅਤੇ ਜੋ ਅੱਗੇ ਲੈ ਕੇ ਜਾਏਗਾ ਤਾਂ ਉਹੀ ਲੈ ਕੇ ਜਾਏਗਾ ਕੀ, ਇਹ ਸਰੀਰ ਨੂੰ ਜਿੱਥੇ ਵੀ ਲੈ ਕੇ ਜਾਣਾ ਹੈ ਉਹਦਾ ਸਰੀਰ ਕਿੱਥੇ ਲੈ ਕੇ ਜਾਣਾ, ਸਰੀਰ ਤਾਂ ਇੱਥੇ ਰਹਿ ਜਾਣਾ, ਮਿੱਟੀ ਹੋ ਪੈਦਾ ਮਿੱਟੀ ਹੋ ਜਾਣੀ, ਲੈ ਕੇ ਕਿੱਥੇ ਜਾਣਾ, ਇਹਨੂੰ ਕਿੱਥੇ ਲੈ ਕੇ ਜਾਣਾ, ਇੱਥੇ ਮਿੱਟੀ ਬਣਾ ਤਾਂ ਇਹਨੂੰ ਕਿੱਥੇ ਲੈ ਕੇ ਜਾਣਾ, ਇਹ ਪੌੜੀ ਹੈ, ਸੀੜੀ ਹੈ, ਕੋਠੇ 'ਤੇ ਛੱਤ 'ਤੇ ਚੜ੍ਹਨਾ ਆਪਾਂ ਨੇ, ਜੇ ਤਾਂ ਚੜ੍ਹ ਗਏ ਛੱਤ ਉੱਤੇ ਸੀੜੀ ਨਾਲ, ਫਿਰ ਤਾਂ ਸੀੜੀ ਦੀ ਆਪਾਂ ਲੋੜ ਹੈਗੀ, ਚੜ੍ਹਨ ਤੋਂ ਬਾਅਦ ਤਾਂ ਕੋਈ ਲੋੜ ਨਹੀਂ ਬਾਪੂ ਜੀ, ਚੜ੍ਹਨ ਤੱਕ ਲੋੜ ਹੈ ਬਸ, ਫਿਰ ਜਿਹੜਾ ਚੜ੍ਹ ਜਾਂਦਾ ਉਹਨੂੰ ਪਤਾ ਲੱਗਦਾ ਵੀ ਮੈਨੂੰ ਹੁਣ ਇਹਦੀ ਲੋੜ ਨਹੀਂ, ਉਸ ਟਾਈਮ ਫਿਰ ਮੁਕਤ ਹੋ ਜਾਂਦਾ ਸਰੀਰ, ਫਿਰ ਮੁਕਤ ਹੈ, ਜਾਂ ਚੜ੍ਹ ਗਿਆ ਉਹਨੂੰ ਪਤਾ ਵੀ ਮੈਨੂੰ ਲੋੜ ਨਹੀਂ ਇਹਦੀ। ਇਸਦਾ ਮਤਲਬ ਜੋ ਅਸੀਂ ਸਮਝਦੇ ਹਾਂ ਕਿ ਸਾਡੇ ਸਿੰਘਾਂ ਨੇ ਸ਼ਹੀਦੀ ਦਿੱਤੀਆਂ ਨੇ, ਜੇ ਦੋ ਪੌੜੀਆਂ ਚੜ੍ਹ ਗਿਆ, ਦੋ ਉਤਰ ਗਿਆ, ਦੋ ਸਾਰੀ ਜ਼ਿੰਦਗੀ ਇਹੀ ਕਰੀ ਗਿਆ ਤਾਂ ਫਿਰ ਸੀੜੀ ਕੰਮ ਤਾਂ ਹੈ ਨਹੀਂ, ਫਿਰ ਸੀੜੀ ਦਾ ਲੋੜ ਹੈ ਉਹਨੂੰ। ਅਤੇ ਜੋ ਅਸੀਂ ਪੜ੍ਹਦੇ ਹਾਂ ਕਿ ਇੰਨੀ ਕੁਰਬਾਨੀਆਂ ਸਿੰਘਾਂ ਨੇ ਦਿੱਤੀਆਂ ਨੇ, ਉਹ ਫਿਰ ਸਾਰੇ ਉਹੀ ਸਿੰਘ ਹੋਣਗੇ ਜੋ ਮੁਕਤ ਹੋ ਚੁੱਕੇ ਨੇ ਸਰੀਰ ਦੀ? ਨਹੀਂ, ਇਹ ਨਹੀਂ ਗੱਲ ਹੈ, ਨਹੀਂ ਜ਼ਰੂਰੀ ਨਹੀਂ ਹੈ ਮੁਕਤ ਹੋ ਚੁੱਕਾ, ਜਿਵੇਂ ਅਸੀਂ ਪੜ੍ਹਿਆ ਹੈ, ਨਹੀਂ ਇਹ ਨਹੀਂ ਹੈ ਕਿ ਕਈ ਸਿੰਘ, ਇਹ ਨਹੀਂ ਜ਼ਰੂਰੀ, ਉਹ ਗਿਆਨ ਦੀ ਅਵਸਥਾ ਦੀ ਗੱਲ ਹੈ, ਉਹ ਸ਼ੀਰ ਜਿਹੜੇ ਹੁੰਦੇ ਨੇ ਉਹ ਅਵਸਥਾ ਕਈ ਹੁੰਦੀਆਂ ਉਹਨਾਂ ਦੀਆਂ, ਇਹ ਨਹੀਂ ਗੱਲ ਹੈ, ਨਾਲੇ ਮੁਕਤੀ ਜਿਹੜੀ ਕੋਈ ਬਹੁਤ ਵੱਡੀ ਗੱਲ ਨਹੀਂ ਹੈ, ਮੁਕਤੀ ਤੋਂ ਅੱਗੇ ਵੀ ਕੁਛ ਹੈ, ਜੇ ਮੁਕਤ ਹੋ ਵੀ ਜਾਣ ਆਪਾਂ ਮੰਨ ਵੀ ਲਈਏ ਸਰੀਰ ਤੋਂ ਮੁਕਤ, ਹਾਂਜੀ ਇਹਨਾਂ 6 ਆਤਮਾ, ਆਹੋ ਇੱਕ ਦੋ ਹੋਰ ਅੱਗੇ ਪੜਾ ਹੈ, ਅੱਛਾ ਇਸ ਤੋਂ ਉੱਪਰ ਵੀ ਪੜਾ, ਹਾਂ ਉੱਪਰ ਹੈਗਾ, ਇਹ ਦੋ ਪਦਾਰਥ ਨੇ ਮੁਕਤੀ ਤੱਕ, ਅੱਛਾ ਇਹਨਾਂ ਤੋਂ ਉੱਪਰ ਤਾਂ ਫਿਰ ਉੱਪਰ ਪਰਮੇਸ਼ਰ ਹੈ, ਇਹ ਪੂਰਨ ਬ੍ਰਹਮ ਤੱਕ ਦੀ ਅਵਸਥਾ ਹੈ ਮੁਕਤੀ, ਇਹ ਮਰੇ ਦੀ ਅਵਸਥਾ ਹੈ, ਮ੍ਰਿਤਿਊ ਦੀ ਅਵਸਥਾ ਹੈ ਮੁਕਤੀ, ਮਨ ਕਬੂਲਣ ਦੀ, ਮਰਿਆ ਫਿਰ ਜੀਵ ਹੈ, ਜੀਵ ਮਰਦਾ ਹੈ, ਮਰ ਕੇ ਜਿਉਂਦਾ ਹੋਣਾ ਜਿਹੜਾ, ਜਿਉਂਦਾ ਹੋਣਾ ਜਿਹੜਾ ਉਹ ਫਿਰ ਨਾਮ ਮਿਲੇ ਤੇ ਹੁੰਦਾ, ਉਦੋਂ ਮਿਲਦਾ ਨਾਮ ਮੁਕਤੀ ਤੋਂ ਬਾਅਦ, ਇਹ ਹੁਣੇ ਨਾਮ ਦੇਈ ਜਾਂਦੇ ਨੇ, ਨਾਨਕ ਨਾਮ ਮਿਲੇ ਤਾਂ ਜੀਵਾਂ, ਮਰਿਆ ਹੋਇਆ ਤਾਂ ਹਾਂ, ਇਹ ਹੁਣੇ ਨਾਮ ਦੇਈ ਜਾਂਦੇ ਨੇ, ਮਤਲਬ ਉਹ ਅਵਸਥਾ ਹੈ ਜੋ ਨਾਮ ਆਪੇ ਲੈ ਕੇ ਆਉਂਦੀ ਹੈ, ਕੀ ਅਵਸਥਾ ਹੈ ਮੁਕਤੀ ਤੋਂ ਬਾਅਦ ਦੀ, ਅਰਾਧਨਾ ਇਹ ਤੋਂ ਬਾਅਦ, ਅਰਾਧਨਾ ਮੁਕਤੀ ਤੋਂ ਬਾਅਦ, ਅੱਛਾ ਜਪ ਔਰ ਸਿਮਰਨ ਥੱਲੇ ਦੀ ਅਵਸਥਾ ਹੈ, ਜਪ ਤੇ ਸਿਮਰਨ ਥੱਲੇ ਦੀ ਅਵਸਥਾ ਹੈ, ਥੱਲੇ ਦੀ ਅਵਸਥਾ ਲੈ ਗਏ ਉਸ ਅਵਸਥਾ, ਤਪ ਉਦੋਂ ਵੀ ਥੱਲੇ ਦੀ ਅਵਸਥਾ, ਹਾਂ ਠੀਕ, ਤਪ ਉਸ ਤੋਂ ਵੀ ਥੱਲੇ ਦੀ ਅਵਸਥਾ, ਠੀਕ ਉਦੋਂ ਵੀ ਥੱਲੇ ਦੀ ਅਵਸਥਾ, ਉਹ ਤੋਂ ਬਾਅਦ ਜਪ ਹੈ, ਜਪ ਦੇ ਨਾਲ ਇੱਕ ਹੱਠ ਹੋਰ ਹੈ,
ਕਿ ਮਨ ਦੇ ਉੱਤੇ ਸਿਕਟੀ ਲਾਗੂ ਕਰਨਾ ਜੋ ਅਸੀਂ ਪੜ੍ਹਿਆ ਧਰਮ ਦਾ, ਇਹ ਵੀ ਤਪ ਹੈ, ਇਹ ਅਗਲਾ ਤਪ ਹੈ। ਉਹ ਸਰੀਰ ਦਾ ਤਪ ਹੈ, ਇਹ ਮਨ ਦੇ ਲੈਵਲ ਦਾ ਤਪ ਹੈ, ਆਤਮਿਕ ਲੈਵਲ ਦਾ ਤਪ ਹੈ, ਠੀਕ ਹੈ। ਉਹਦੇ ਬਾਅਦ ਫਿਰ ਸਿਮਰਨਾ, ਸੁਭਾਅ ਬਣ ਜਾਣਾ। ਪਰ ਜਦੋਂ ਮੁਕਤੀ ਹੋ ਗਈ ਉਸ ਤੋਂ ਬਾਅਦ ਫਿਰ ਕੁਛ ਰਹਿ ਜਾਂਦਾ ਸਿਮਰਨ? ਹਾਂ, ਸਿਮਰਨ ਨਹੀਂ, ਸਿਮਰਨ ਦਾ ਸਿਮਰਨ ਵਾਲਾ ਪੂਰਾ ਹੋ ਗਿਆ। ਹਾਂ, ਉਸ ਤੋਂ ਬਾਅਦ ਜਦੋਂ ਮੁਕਤ ਹੋ ਕੇ ਕੋਠੇ ਚੜ ਗਿਆ ਉਹ, ਹਾਂ, ਉਸ ਤੋਂ ਬਾਅਦ ਤਾਂ ਫਿਰ ਬਾਪੂ ਜੀ ਕੁਛ ਵੀ ਨਹੀਂ ਰਿਹਾ ਮੇਰੇ ਖਿਆਲ ਨਾਲ। ਨਹੀਂ, ਤੇਰੇ ਦੋ ਪਦਾਰਥ ਨੇ, ਚਾਰ ਪਦਾਰਥ ਜੇ ਕੋ ਮੰਗ, ਮਰਿਆ ਉਹ ਜਿਉਂਦਾ ਹੋਣਾ ਅਜੇ, ਅਜੇ ਆਂਡੇ ਦੇ ਵਿੱਚ ਹੀ ਹੈ, ਬੋਲਣ ਨਹੀਂ ਲੱਗਿਆ ਅਜੇ। ਉਹ ਦੇਵ ਲੋਕ ਤੱਕ ਹੈ ਉਹ, ਧਾਰਮਿਕ ਯਾਤਰਾ ਧਰਮ ਦੀ, ਉਹ ਦੇਵ ਲੋਕ ਤੱਕ ਹੀ ਹੈ, ਬ੍ਰਹਮ ਲੋਕ ਤੱਕ ਹੀ ਹੈ, ਸੱਚਖੰਡ ਤੱਕ ਨਹੀਂ ਹੈ। ਜਿਹੜੇ ਜਿਹਨਾਂ ਦਾ ਹੁਕਮ ਚੱਲਦਾ ਨਾ ਇੱਥੇ ਪਾਰਲੀਮੈਂਟ 'ਚ, ਉਹਦੇ ਵਿੱਚ ਬੋਲ ਨਹੀਂ ਸਕਦਾ, ਚੁੱਪ ਕਰਕੇ ਬਹਿ ਸਕਦਾ। ਸਮਰਪਣ ਆ ਜਾਂਦਾ ਉਸ ਟਾਈਮ 'ਤੇ ਫਿਰ, ਕੀ ਸਮਰਪਣ ਤਾਂ ਹੈ ਲੇਕਿਨ ਉੱਥੇ ਤਾਂ ਬੋਲਦੇ ਨੇ ਉਹ, ਉਹਨਾਂ ਦੇ ਹੁਕਮ ਨਾਲ ਤਾਂ ਸੂਰਜ ਚੰਦ ਸਭ ਕੁਝ ਹੋ ਰਿਹਾ। ਉਹ ਅਜੋ ਮਿਨਿਸਟਰ ਨਹੀਂ ਹੈ, MLA ਜਾਂ MP ਹੈਗਾ, ਰਹਿ ਨਹੀਂ ਕੋਈ ਦੇ ਸਕਦਾ, ਚੁੱਪ ਹੈ। ਉਸ ਅਵਸਥਾ ਦਾ ਨਾਂ ਕੀ ਬਾਪੂ ਜੀ ਫਿਰ, ਕਿਹਦਾ, ਕਿਸ ਅਵਸਥਾ ਨੂੰ? ਉਹ ਪਰ ਬ੍ਰਹਮ, ਦੇਖੋ ਪਹਿਲਾਂ ਬ੍ਰਹਮਾ, ਹਾਂਜੀ, ਜਿਹੜਾ ਸਰੀਰ 'ਚ ਬੋਲਦਾ ਉਹ ਬ੍ਰਹਮਾ, ਜਿਹੜਾ ਅੰਦਰ ਹੈ ਉਹ ਬ੍ਰਹਮ ਹੈ, ਜਾਂ ਦੋ ਇੱਕ ਹੋ ਜਾਂਦੇ ਨੇ ਪੂਰਨ ਬ੍ਰਹਮ ਹੋ ਜਾਂਦਾ, ਮੁਕਤੀ ਹੋ ਗਈ, ਪੂਰਨ ਬੁੱਧ ਹੋ ਗਈ, ਮੁਕਤੀ ਹੋ ਗਈ। ਪੂਰਨ ਬ੍ਰਹਮ ਦੇ ਬਾਅਦ ਫਿਰ ਇੱਥੇ ਮੁਕਤੀ ਹੈ, ਉੱਥੇ ਫਿਰ ਉਹ ਤੋਂ ਬਾਅਦ ਪਾਰ ਬ੍ਰਹਮ ਦੀ ਅਵਸਥਾ, ਫਿਰ ਉਹਨੂੰ ਨਾਮ, ਉਹ ਜਿਹੜਾ ਬਿਨਾਂ ਕੰਨਾਂ 'ਤੇ ਹੈ ਨਾ, ਫਿਰ ਸੁਣਦੀ ਹੈ ਬਾਣੀ, ਜਿਹਨੂੰ ਕਹਿੰਦੇ ਨੇ ਅਨਾਦ, ਅਨਾਦ, ਅਨਾਦ ਨਹੀਂ, ਨਾਦ, ਨਾਦ, ਨਾਦ ਤੋਂ ਬਾਅਦ ਕਹਿੰਦੇ ਨੀ ਅਨਾਦ ਹੁੰਦਾ? ਨਹੀਂ, ਅਨਾਦ ਕਿੱਥੇ ਹੁੰਦਾ? ਮੈਂ ਸੁਣਿਆ ਸੀ ਬਾਪੂ ਜੀ, ਕਿੱਥੇ ਪਤਾ ਤਾਂ ਹੈ ਨਹੀਂ। ਅਨਹਦ ਅਨਾਦ ਹੁੰਦਾ, ਅਨਹਦ ਅਨਾਦ ਦਾ ਮਤਲਬ ਸਰਵਿਆਪੀ ਹੈ ਉਹ, ਬਿਨਾਂ ਕੰਨਾਂ ਤੋਂ ਜੋ ਸੁਣਿਆ ਉਸ ਨਾਲ, ਸਰਵਿਆਪੀ ਹੈ ਉਹ, ਹੱਦ 'ਤੇ ਕੋਈ ਹੱਦ ਬੰਨਾ ਨਹੀਂ ਉਹਦਾ ਹੈ, ਸਰਵਿਆਪੀ ਹੈ, ਅਨਹਦ ਅਨਾਦ ਹੈ ਉਹ। ਫਿਰ ਉਹਨੂੰ ਬਿਨਾਂ ਕੰਨਾਂ 'ਤੇ ਸੁਣਦਾ, ਕੰਨ ਤਾਂ ਹੁੰਦਾ ਨਹੀਂ, ਸਰੀਰ ਤਾਂ ਹੁੰਦਾ ਨਹੀਂ, ਫਿਰ ਉਹਦਾ ਉਹ ਅਨਾਦ 'ਤੇ ਬਾਅਦ ਫਿਰ ਉਹ, ਕਿਉਂਕਿ ਅਨਹਦ ਅਨਾਦ ਵਾਲੀ ਅਵਸਥਾ ਵੀ ਇੱਕ ਸੁੱਖ ਦੀ ਅਵਸਥਾ ਹੈ, ਉਸ ਤੋਂ ਵੀ ਪਰਮ ਸੁੱਖ ਦੀ ਅਵਸਥਾ, ਉਸ ਤੋਂ ਵੀ ਪਰੇ ਜਾਣਾ ਪੈਂਦਾ, ਕੀ ਉਸ ਸੁੱਖ ਨੂੰ ਵੀ ਛੱਡਣਾ ਪੈਂਦਾ? ਨਹੀਂ, ਪੜਿਆ ਉਹ ਸਗੋਂ ਚਿੰਤਾ ਦੀ ਅਵਸਥਾ ਉੱਥੇ, ਕਿਉਂਕਿ ਕਈ ਲੋਕ ਉੱਥੇ ਬੰਨੇ ਰਹਿ ਜਾਂਦੇ ਨੇ। ਨਹੀਂ, ਉਹ ਬੰਨੇ ਹੋਏ ਨਹੀਂ ਚਿੰਤਾ 'ਚ ਹੈ, ਅਗਲੇ ਚਿੰਤਾ 'ਚ ਨੇ, ਸਰਬ ਕੀ ਚਿੰਤਾ ਜਿਸ ਮਨ ਮਾਹ ਹੈ। ਅੱਛਾ, ਹਾਂ, ਤਿਸੇ ਵਿਰਥਾ ਕੋਈ ਨਾ ਹੈ, ਜਿਹੜਾ ਬਾਪ ਬਣਦਾ ਨੂੰ ਫਿਰ ਚਿੰਤਾ ਹੋ ਜਾਂਦੀ ਹੈ, ਉਹ ਸੌਂਦਾ ਵੀ ਨਹੀਂ ਹੈ, ਫਿਰ ਉਹਨੂੰ ਵਾਪਸ ਆਉਣਾ ਪੈਂਦਾ। ਹਾਂ, ਉਹ ਚਿੰਤਾ ਦੀ ਅਵਸਥਾ ਹੈ, ਪਰ ਵੱਡੀ ਅਵਸਥਾ ਹੈ ਮੁਕਤ ਨੂੰ। ਉਹ ਉੱਚੀ ਅਵਸਥਾ ਹੈ, ਉਦੋਂ ਜੇ ਇੱਕ ਹੋਏ ਤਾਂ ਉੱਗ ਪਏ, ਅਤੇ ਉਸ ਅਵਸਥਾ ਤੋਂ ਬਾਅਦ ਫਿਰ ਉਸ ਤੋਂ ਬਾਅਦ ਪਰਮ ਮੁਕਤੀ, ਪਾਰ ਬ੍ਰਹਮ ਤਾਂ ਹੈ ਹੀ, ਉਹ ਅਵਸਥਾ ਹੀ ਪਾਰ ਬ੍ਰਹਮ ਹੈ, ਪੂਰਨ ਬ੍ਰਹਮ ਤਾਂ ਅਗਲੀ ਅਵਸਥਾ, ਪਾਰ ਬ੍ਰਹਮ ਪਰਮੇਸ਼ਵਰੀ ਵੀ ਉਸ ਨੂੰ ਕਹਿੰਦੇ ਨੇ, ਉਹ ਈਸ਼ਵਰ ਹੈ, ਮੁਕਤ ਈਸ਼ਵਰ ਹੈ, ਈਸ਼ਵਰ ਮੁਕਤ ਹੈ, ਉਦੋਂ ਉੱਚੀ ਅਵਸਥਾ ਪਰਮੇਸ਼ਵਰ ਹੈ। ਵੇਦ ਵਿੱਚ ਇਹ ਗੱਲਾਂ ਨੇ, ਇਹ ਈਸ਼ਵਰ 'ਤੇ ਹੀ ਖੜ੍ਹੇ ਨੇ, ਇਹ ਈਸ਼ਵਰ 'ਤੇ ਹੀ ਖੜ੍ਹੇ ਨੇ। ਅਤੇ ਬਾਪੂ ਜੀ, ਜਿਵੇਂ ਧਰਮ ਦੀ ਯਾਤਰਾ ਹੈ, ਕਈ ਲੋਕਾਂ ਨੂੰ ਪੂਰੀ ਪੂਰੀ ਉਮਰ ਲੱਗ ਜਾਂਦੀ ਹੈ ਇੱਕੋ ਸਟੇਜ ਪਾਰ ਕਰਨ ਨੂੰ, ਜਦੋਂ ਸਪੋਜ ਇਸ ਉਮਰ ਦੇ ਵਿੱਚ ਉਸਨੇ ਇੱਕ ਸਟੇਜ ਪਾਰ ਕੀਤੀ, ਤਾਂ ਫਿਰ ਕੋਈ ਜ਼ਰੂਰੀ ਥੋੜ੍ਹੀ ਹੈ ਦਸਵੀਂ 'ਚ ਸਾਰੀ ਉਮਰ ਨਾ ਪਾਸ ਹੋਵੇ, ਕੋਈ ਉਹਦੀ ਬੌਧਿਕ ਲੈਵਲ ਦੀ ਗੱਲ ਹੈ। ਕਈ ਵਾਰ ਗੁਰੂ ਨਹੀਂ ਮਿਲਦੇ, ਕਈ ਵਾਰ ਉਸਨੂੰ ਰਸਤਾ ਨਹੀਂ ਮਿਲਦਾ, ਉਹਨਾਂ ਦਾ ਕੀ? ਨਹੀਂ ਨਹੀਂ, ਇਹ ਨਹੀਂ ਗੱਲ ਹੈ, ਗੁਰੂ ਮਿਲਦੇ ਰਹੇ ਨੇ, ਐਸਾ ਕੋਈ ਨਹੀਂ ਚਾਂਸ ਹੈ ਵੀ ਜਿਹਨੂੰ ਭੁੱਖ ਹੋਵੇ ਗੁਰੂ ਨਾ ਮਿਲਿਆ ਹੋਵੇ, ਪਰਮੇਸ਼ਰ ਤਾਂ ਗੁਰੂ ਹੈਗਾ ਹੀ ਹੈ। ਫਿਰ ਫਿਰ ਅੰਦਰੋਂ ਹੀ ਉਹਨੂੰ ਗਿਆਨ ਆਉਣਾ ਸ਼ੁਰੂ ਹੋ ਜਾਂਦਾ, ਲੋੜ ਹੈ ਨਹੀਂ ਕਿਸੇ ਗੁਰੂ ਦੀ ਮੁਕਤੀ ਤੱਕ, ਤਾਂ ਇਹਦੀ ਸਲਾਹ ਨਹੀਂ ਬਣਦੀ ਮਾਇਆ ਛੱਡਣ ਦੀ ਆਪਣੀਓਂ, ਨਾਲੇ ਮੁਕਤੀ ਤੱਕ ਗੁਰੂ ਹੁੰਦਾ ਹੀ ਨਹੀਂ, ਗੁਰਦੇਵ ਹੁੰਦਾ, ਗੁਰੂ ਤਾਂ ਆਦਮੀ ਹੋ ਹੀ ਨਹੀਂ ਸਕਦਾ ਕਦੇ ਵੀ।
ਆਦਮੀ ਅੰਦਰ ਹੈ, ਸਭ ਕੁਛ ਹੈ, ਬਾਹਰ ਡੋਲਣ ਸੇ ਭਰਮ ਭਲਾਈ, ਬਾਹਰਲੇ ਗੁਰੂ ਦੀ ਲੋੜ ਕੀ ਹੈ? ਮਤਲਬ ਤੁਰਨਾ ਸ਼ੁਰੂ ਕਰ ਦੇਵੇ, ਰਸਤਾ ਤੇ ਮਿਲ ਜਾਂਦਾ, ਉਹ ਅੰਦਰ ਸਭ ਕੁਛ ਹੈ, ਜਾਣ ਦਾ ਸਭ ਕੁਛ ਹੈ, ਵੀ ਜੇ ਹੁਣ ਜਾਣ ਨਹੀਂ ਛੱਡਦਾ ਫਿਰ ਕੀ ਕਰੇ, ਉਹ ਬਹਾਨੇ ਬਣਾਉਂਦਾ।